ताज़ा मामला सामने आया है अमृतसर तो जिथे श्रोमणी कमेटी के अधीन आते स्कूलों और कॉलेजों में काम करते अध्यापकों ने अपनी मंगा संबंधी श्रोमणी कमेटी के दफ्तर के बाहर धरना दिता। इस शांतमई रोस प्रदर्शन उन्होंने अपनी मंगा संबंधी मंग पत्र भी श्रोमणी कमेटी के अधिकारियों को सौंपिया। इस मौके उत्ते मौजूद अध्यापकों का की कहना सी इस धरने ते केड़ियां उन्हां दियां मंगां हन, आओ सुनते हाँ। खालसा वाहिगुरू जी की फतेह। मेरा नाम दलजीत कौर है, मैं श्री गुरु रामदास खालसा सीनियर सैकेंडरी स्कूल के पढ़ा रही हूँ एज अ बायो लैक्चरर। मेरी रिक्रूटमेंट में 7 साल हो गए। पहला तो यही पॉलिसी सी जो सानू रिक्रूट किया गया 3+2 की, बट हुण इन्हां ने नवीं पॉलिसीज़ बना दित्तियां जिदे विच उह कह रहे हैं कि जिहड़े तुहाडे 8 साल बाद या जिन्हां दी इंटरव्यू होई है 6 साल बाद उन्हां नूं ग्रेड विच कीता जाएगा, बट DA जिहड़ा सानूं 25% दे रहा है जिहड़ा कि पहला 99% सीगा। साडी इही मंग है कि सानूं जिहड़ी पुराना जदों साडी नियुक्तियां कीतियां गईआं सीगियां उसे दे अकॉर्डिंगली सानूं हुण ग्रेड दे विच कीता जाए। ਸਾਡੀ ਸਰ ਅਸੀਂ ਇਹਨਾਂ ਕੋਲ ਬਾਰ ਬਾਰ ਗਏ ਹਾਂ ਜਦੋਂ ਸਾਡੇ 5 ਸਾਲ ਪੂਰੇ ਹੋ ਗਏ ਸੀਗੇ। ਅਸੀਂ ਆਪਣੇ ਪ੍ਰਿੰਸੀਪਲ ਮੈਮ ਨੂੰ ਵੀ ਕਿਹਾ, ਅਸੀਂ ਇੱਥੇ ਆ ਕੇ ਅਪਰੋਚ ਵੀ ਕੀਤੀ ਕਿ ਸਾਡਾ ਹੁਣ ਟਾਈਮ ਪੀਰੀਅਡ ਪੂਰਾ ਹੋ ਗਿਆ ਅਤੇ ਪਲੀਜ਼ ਸਾਨੂੰ ਤੁਸੀਂ ਕਰੋ ਹੁਣ ਗ੍ਰੇਡ ਦੇ ਵਿੱਚ, ਅੱਗੇ ਫਰਦਰ ਜੋ ਵੀ ਬਣਦਾ ਜੋ ਵੀ ਕਾਰਵਾਈਆਂ ਨੇ ਕਰਕੇ ਸਾਨੂੰ ਕਰੋ ਗ੍ਰੇਡ 'ਚ, ਬਟ ਸਾਡੀ ਕਿਸੇ ਨੇ ਵੀ ਕੋਈ ਗੱਲ ਨਹੀਂ ਸੁਣੀ। ਹੁਣ ਅਸੀਂ ਖੁਦ ਸਾਰੇ ਸਕੂਲ ਆਏ ਹਾਂ, ਹੁਣ ਸਟ੍ਰਾਈਕ 'ਤੇ ਬੈਠੇ ਅਸੀਂ ਧਰਨੇ 'ਤੇ ਬੈਠੇ ਹਾਂ ਅਤੇ ਫਿਰ ਅਸੀਂ ਹੁਣ ਇੱਥੇ ਆਏ ਹਾਂ। ਅੱਜ ਮੀਟਿੰਗ ਹੈ ਸਾਡੀ, ਫਿਰ ਦੇਖਦੇ ਹਾਂ ਕਿ ਮੀਟਿੰਗ ਦਾ ਨਿਕਲਦਾ ਸਲਿਊਸ਼ਨ, ਜੇ ਤਾਂ ਨਿਕਲਿਆ ਸਲਿਊਸ਼ਨ ਦੈਨ ਇਟਸ ਓਕੇ, ਜੇ ਨਹੀਂ ਹੋਇਆ ਤਾਂ ਫਿਰ ਸਾਡਾ ਧਰਨਾ ਕੰਟੀਨਿਊ ਰਹੇ। ਕਾਰਨ ਇਹਦਾ ਇਹ ਹੈ ਜੀ, ਜੋ ਮੁਲਾਜ਼ਮਾਂ ਲਈ ਜਿਹੜੇ ਹੁਣ ਨਵੀਂ ਪਾਲਿਸੀ ਬਣਾਈ ਹੈਗੀ ਉਹਦੇ ਵਿੱਚ ਸਾਡੇ ਬਣਦੇ ਮਾਣ ਭੱਤੇ ਨੇ ਜਿਹੜੇ ਉਹਦੇ ਵਿੱਚ ਇੱਕ ਟਾਈਮ ਪੀਰੀਅਡ ਵੀ ਵਧਾ ਦਿੱਤਾ ਅਤੇ ਮਾਣ ਭੱਤੇ ਵੀ ਘੱਟ ਨੇ, DA ਵੀ 25% ਹੈਗਾ। ਜਿਸ ਤਰ੍ਹਾਂ ਜਿਸ ਤੋਂ ਪਹਿਲਾਂ ਸਾਹਿਬ ਨੇ ਦੱਸਿਆ, ਸਾਰੀਆਂ ਗੱਲਾਂ ਦੱਸੀਆਂ ਨੇ, ਮੈਂ ਵਾਰ ਵਾਰ ਰਿਪੀਟ ਨਹੀਂ ਕਰਾਂਗਾ ਉਹਨਾਂ ਨੂੰ। ਜਿਵੇਂ ਕੋਈ ਸਾਡੇ ਪ੍ਰੋਫੈਸਰ ਸਾਹਿਬਾਨ ਦੀਆਂ ਨਿਯੁਕਤੀਆਂ ਹੋਈਆਂ ਨੇ, ਨਿਯੁਕਤੀ ਪੱਤਰਾਂ ਦੇ ਵਿੱਚ 2-2 ਸਾਲ ਦੀ ਪ੍ਰਵੇਸ਼ਨ ਹੈ, ਬਿਨਾਂ ਕਿਸੇ ਕਾਰਨ 2 ਸਾਲ ਤੋਂ 3 ਸਾਲ ਵਧਾ ਦਿੱਤੀ ਜਾਂਦੀ ਹੈ ਅਤੇ 4 ਸਾਲ ਵੀ ਨਹੀਂ ਪੁੱਛਿਆ ਜਾਂਦਾ, ਅਤੇ ਫਿਰ ਜਦੋਂ 4.5 ਸਾਲ ਵੀ ਹੋ ਜਾਂਦੇ ਨੇ ਫਿਰ DA ਵੀ 25% ਦਿੱਤਾ ਜਾ ਰਿਹਾ ਹੈਗਾ। ਜੋ ਨਿਯੁਕਤੀ ਪੱਤਰਾਂ ਦੇ ਵਿੱਚ ਸਾਨੂੰ ਦਿੱਤਾ ਗਿਆ ਚੀਜ਼ਾਂ ਨੇ ਗੀਆਂ, ਜਦ ਉਹ ਸਾਡੇ ਨਾਲ ਪਹਿਲਾਂ ਪੁਰਾਣੀਆਂ ਪਾਲਿਸੀਆਂ ਦੇ ਵਿੱਚ ਵਾਅਦੇ ਕੀਤੇ ਗਏ ਨੇ, ਸਾਨੂੰ ਬਣਦੇ ਹੱਕ ਉਹਨੇ ਦਿੱਤੇ ਜਾਣ, ਅਤੇ ਉਹਦੇ ਲਈ ਅਸੀਂ ਇੱਥੇ ਆਪਣਾ ਮੰਗ ਪੱਤਰ ਦੇ ਆਏ ਹੋਏ ਹੈਗੇ ਹਾਂ। ਤੁਹਾਡੀਆਂ ਮੰਗਾਂ ਨਾਮ ਪੂਰੀਆਂ ਹੈ ਬਸ ਇੰਡਸਟਰੀ ਬਿਲਕੁਲ ਇੱਥੇ ਬਿਲਕੁਲ ਧਰਨਾ ਕਰਾਂਗੇ ਜੀ, ਇੱਥੇ ਬੈਠਾਂਗੇ ਜੀ ਅਸੀਂ, ਬਿਲਕੁਲ ਇੱਦਾਂ ਹੀ ਜਾਰੀ ਰਹੇਗਾ। ਅੱਜ ਤਾਂ ਅਸੀਂ 12-13 ਕਾਲਜ ਸਕੂਲ ਇਕੱਠੇ ਹੋ ਕੇ ਆਏ ਹਾਂ ਜੀ, ਇਸ ਤੋਂ ਇਲਾਵਾ ਵੀ ਸਾਡੇ ਪੁਰਾਣੇ ਸਾਰੇ ਨਾਲ ਸਾਡੀ ਗੱਲਬਾਤ ਅਪਰੋਕਸੀਮੇਟ 42-43 ਹੈਗੇ ਆ ਸਾਡੇ, ਅਤੇ ਜਿੰਨੇ ਵੀ ਹੈਗੇ ਨਾਲ ਸਾਡਾ ਰਾਬਤਾ ਕਾਇਮ ਹੋ ਰਿਹਾ, ਫੋਨ 'ਤੇ ਗੱਲਬਾਤ ਚੱਲ ਰਹੀ ਹੈਗੀ ਉਹਨਾਂ ਨਾਲ, ਉਹ ਵੀ ਜੁਆਇਨ ਕਰ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਇਹ ਧਰਨਾ ਹੋਰ ਵੀ ਜ਼ਿਆਦਾ। ਸੈਕਟਰੀ ਸਾਹਿਬ ਨੇ ਸਾਨੂੰ 1 ਵਜੇ ਦਾ ਟਾਈਮ ਦਿੱਤਾ ਹੈਗਾ, ਅਸੀਂ ਉਹਨਾਂ ਦੀ ਵੇਟ ਦੇ ਵਿੱਚ ਆਗੇ ਅਤੇ ਉਹਨਾਂ ਨਾਲ ਫਿਰ ਅਸੀਂ ਮੀਟਿੰਗ ਕਰਾਂਗੇ, ਦੇਖਦੇ ਹਾਂਗੇ ਹੁਣ ਸਾਨੂੰ ਅੱਗੇ ਕੀ ਕਹਿੰਦੇ ਨੇ। ਆਸ ਹੈ ਸਾਨੂੰ ਵੀ ਸਾਡੀਆਂ ਮੰਗਾਂ ਪੂਰੀਆਂ ਹੋਣਗੀਆਂ। ਗੁਰੂ ਰਾਮਦਾਸ ਦਾ ਘਰ ਹੈ ਇੱਥੋਂ, ਕੋਈ ਵੀ ਖਾਲੀ ਤੋਂ ਮੁੜ ਕੇ ਗਿਆ ਹੈਗਾ। ਹਾਲਾਂਕਿ ਇਸ ਧਰਨੇ ਦੀ ਖਬਰ ਸ਼੍ਰੋਮਣੀ ਕਮੇਟੀ ਅਤੇ ਪੁਲਿਸ ਪ੍ਰਸ਼ਾਸਨ ਕੋਲ ਪਹਿਲਾਂ ਤੋਂ ਹੀ ਸੀ, ਜਿਸ ਵਜੋਂ ਉਹਨਾਂ ਨੇ ਪਹਿਲਾਂ ਹੀ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਹੋਏ ਸਨ। ਅੰਮ੍ਰਿਤਸਰ ਤੋਂ ਮਨਜਿੰਦਰ ਸਿੰਘ ਦੀ ਰਿਪੋਰਟ, ਸਕਾਈ ਨਿਊਜ਼ ਪੰਜਾਬ। ਹਰ ਖਬਰ ਦੀ ਤਾਜ਼ਾ ਅਪਡੇਟ ਜਾਣਨ ਦੇ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ Facebook ਪੇਜ ਨੂੰ ਲਾਈਕ ਅਤੇ ਸ਼ੇਅਰ ਕਰੋ।